नेक्स्ट टॉपिक है एक्सिम पोल्स। एक्सिम पोल्स ही मीनिंग एक्स पावर इंपोर्ट पोल्स। जी एक्सिम पोल्स है गवर्नमेंट की मेन ये अनाउंसमेंट करती है हरेक पांच साल बाद, कुछ ना कुछ हरेक पांच साल बाद ये कुछ ना कुछ अनाउंसमेंट करते रहना है ताकि इंडिया के जिन्ना कि इंपोर्ट या एक्सपोर्ट का बिजनेस हो अगर जिन्ना इंपोर्ट है प्लस एक्सपोर्ट भी मेन इस पोल्स का मीनिंग यही है कि तुम्हें एक्सपोर्ट को इनक्रीज करना है। हरेक पांच साल बाद गवर्नमेंट ये कुछ ना कुछ न्यू करती रहती है। गवर्नमेंट ने मेन स्टैप जो लेने हैं प्लस एक्सपोर्ट को ही इनक्रीज करने लैने हैं। इस पोलसी की अगर आप हिस्ट्री की गल करिए तो यह पोलसी जी 1962 गवर्नमेंट ने स्टार्ट करी थी। सब तो पहले 1962 जो स्टार्ट करी तो गवर्नमेंट ने उस टाइम से इंपोर्ट और एक्सपोर्ट लिए कुछ पोलसीज बनाई स उस टाइम तक ये इंपोर्ट ज़्यादा होने लग गया से लेकिन एक्सपोर्ट जो है बहुत घट हो गया। गवर्नमेंट ने फिर 1985 स्टार्ट किया कुछ ऑब्जेक्टिव से भी सा इंडिया के जो बिजनेस होंगे सिर्फ ऑब्जेक्टिव होंगे एक्सपोर्ट बिजनेस वाले हो क्योंकि 1985 जाके ही गवर्नमेंट ने फिर सोलह स्टार्ट किया मेन एक्सपोर्ट होना स्टार्ट हो गया। लेकिन पहला से सारा फिर इंपोर्ट ही करते थे पहला शो पेमेंट इनक्रीज होता है। मेन जो गवर्नमेंट के काम है इस पोलसी जिम्मे को लिखी हुई है पहला एक्सिम पोलसी प्री रिफॉर्म पीरियड। प्री रिफॉर्म पीरियड मतलब ये जो कि 1992 तो पहले का टाइम है उस टाइम से गवर्नमेंट इंपोर्ट ज़्यादा जिदा गवर्नमेंट ने उस टाइम से कंडीशन लगा दी थी कैनलाइजेशन। कैनलाइजेशन का मीनिंग है गवर्नमेंट ने कुछ 24 आइटम से उन्होंने ऊपर रोक लगा दी थी अगर तुम्हें ये कुछ मंगाया ने बाहर तो ये थोड़ा की एक्सपोर्ट करना तो उस टाइम से क्योंकि इंपोर्ट ज़्यादा सगा तो प्री रिफॉर्म पीरियड से कुछ और ज़्यादा लिखने की जरूरत नहीं है। उस टाइम से इंपोर्ट बहुत ज़्यादा सगा तो गवर्नमेंट ने पॉलिसी बनाई थी एक्सपोर्ट की बोल एक्सिम पोलसी बनाई कैनलाइजेशन बनाया से शायद दो नंबर का क्वेश्चन भी आता है कैनलाइजेशन की होता है। कैनलाइजेशन उन्होंने गवर्नमेंट उस टाइम 24 आइटम से कुछ जिदा जो काजू बदाम कुछ क्योंकि गवर्नमेंट की अगर तुम ये चीज़ा बाहरों मंगाने हो तो यदि जगह तुम एक्सपोर्ट भी इंडिया के करना पेगा अदरवाइज इन्होंने चीज़ों पर रोक लगा दी गई थी। उस तो बाद जो टाइम पीरियड आया वो आया थोड़े को पोस्ट रिफॉर्म पीरियड। पोस्ट रिफॉर्म पीरियड के गवर्नमेंट ने जिमें कि 1992 तो 97 या 97 तो 2002 यह पीरियड से पोस्ट रिफॉर्म पीरियड मीन गवर्नमेंट ने हर पांच साल बाद कुछ ना कुछ करना था। पोस्ट रिफॉर्म पीरियड के फिर उन्होंने डी कैनलाइजेशन करते थे। डी कैनलाइजेशन का मतलब की सगा भी वो सारी चीज़ें जिन उपर रोक लगाई गई थी उन्होंने सारी चीज़ों को हटाता से कुल मिला के जो गुड्स है जिन्होंने पर उन्होंने स्टॉक लगाई जिम्मे कि इंजीनियरिंग कैमिकल फूड्स मैरीन प्रोडक्ट्स हैंडीक्राफ्ट लैदर प्रोडक्ट्स इतना की चीज़ें अगर बाहरों आ रही थी इन्होंने उपर रोक सकता बाद पोस्ट रिफॉर्म पीरियड के तो हटाते थे डी कैनलाइजेशन करते थे मतलब ये रोक हटाते थे क्योंकि उस टाइम सा एक्सपोर्ट भी इनक्रीज हो गया। गवर्नमेंट ने जी पॉलिसी लगाई थी जिम्मे 1992 की लगाई थी 1992 तो 97 की पॉलिसी का मतलब की सगा इंडिया का मेन लिबरलाइजेशन लैके आना इंपोर्ट प्लस एक्सपोर्ट के पहला की सगा बहुत ज़्यादा टैक्स लगते थे जिम्मे टैक्स स्ट्रक्चर बहुत ज़्यादा से उस टाइम तक असं एक्सपोर्ट करने के भी थोड़ा जहा इंडिया के लोग दुख कराते थे इंपोर्ट ही ज़्यादा करते थे बारह समान टैक्स वगैरह लगते थे एक्सपोर्ट करते क्योंकि टैक्स ज़्यादा पे करते गवर्नमेंट ने 1992 ये रखा भी कुल मिला के आज़ादी लैके आ सी भी जिस तरह मर्जी लोग अपना समान बारह चाहे मंगाना चाहते तो मंगा सकते और भेजना चाहते तो भेज भी सकते हैं। फिर 1997 तो 2002 के भी इन्होंने इस पोलसी के एक न्यू लैके आओ जिमें थोड़ा क्या ये उन्होंने की डीकैनलाइजेशन करी। फिर डीकैनलाइजेशन जी हुई उस उन्होंने जिन चीज़ों के उपर रोक सी वो सारी चीज़ें वो रोक के हटा दी गई। मेन जी ओबजैक्टिव से इस पोलसी के 1997 तो 2002 के तुम्हें एक्सिम पोलसी अगर थोड़ा लिखना होना ओबजैक्टिव क्योंकि थोड़ा क्वेश्चन अगर आएगा तो एक्सिम पोलसी आएगा प्री रिफॉर्म पीरियड लिखना पेगा पोस्ट रिफॉर्म पीरियड लिखना पेगा। प्री के अस लिख देंगे भी इंपोर्ट बहुत ज़्यादा सगा तो रोक भी लगाई थी गवर्नमेंट ने पोस्ट भी रोक हटाते थे उसके ओबजैक्टिव भी लिखेंगे क्योंकि इतने बुक के कोई ओबजैक्टिव नहीं लिखे हुए उन्होंने सीधा पैरे ही बनाते तो तुम्हें ओबजैक्टिव लिख दो। सब तो पहला कि पीरियड ऑफ एक्सिम पोलसी जो 97 तो 2002 रख लिया गया। सैकेंड बना लो कि लिबरलाइजेशन मेन जो पॉइंट है बनाया गया लिबरलाइजेशन लैके आने की भी आज़ादी लैके आ गई तुम बेफिक्र होकर अपना बिना टैक्स तो अपनी इंपोर्ट एक्सपोर्ट कर सकते थे। थर्ड जो लिखा भी प्रमोशन कैपिटल गुड्स प्रमोशन की कैपिटल गुड्स में जी किसी एक्सपोर्ट करिए कैपिटल गुड्स में जिम्मे एसेट्स मशीनरी वगैरह लै सकते हो बहुत ज़्यादा जो प्रमोशन की गई स्पैशल कृषि योजना लगाई गई और काफ़ी योजना लगाई गई हैं किसानों की भी वो गुड्स बनता बाहर एक्सपोर्ट कर एडवांस लाइसेंस स्कीम चलाई गई जेडे परसन एक्सपोर्ट का काम करना चाहते हैं उन्होंने एडवांस के ही लाइसेंस मिल जाए। पहले लाइसेंस लैन के भी बहुत स्ट्रगल करनी पड़ती थी लेकिन इस पॉलिसी जो आई ना आसानी लाइसेंस भी मिलने लग गए। ड्यूटी इंटैलमेंट पासपोर्ट स्कीम मतलब कि थोड़ा रिसीव कर दी
ਟੈਕਸ ਲੱਗ ਰਹੇ ਸੀ ਉਹਦੇ ਵਿੱਚ ਵੀ ਸਕੀਮ ਮਿਲੇ ਕੁੱਲ ਮਿਲਾ ਕੇ ਡਿਊਟੀ ਸਕੀਮ ਵੀ ਲਿਖ ਸਕਦੇ ਹੋ ਤੁਸੀਂ ਇਹਦੇ ਵਿੱਚ ਡਿਊਟੀ ਪਾਸਬੁੱਕ ਸਕੀਮ ਵੀ ਲਿਖ ਸਕਦੇ ਹੋ ਜਿੰਨੇ ਪ੍ਰਕਾਰ ਦੇ ਟੈਕਸ ਲੱਗ ਰਹੇ ਸੀਗੇ ਉਹਦੇ ਵਿੱਚ ਵੀ ਸਾਨੂੰ ਕੀ ਹੈ ਥੋੜ੍ਹੀ ਹੈਲਪਫੁਲ ਹੋਵੇ ਟੈਕਸ ਦਾ ਬਰਡਨ ਜੋ ਹੈ ਘਟੇ ਫਿਰ ਕੀ ਲਿਖ ਸਕਦੇ ਹੋ ਗਲੋਬਲਾਈਜੇਸ਼ਨ ਆਫ ਇੰਡੀਅਨ ਇਕੋਨਮੀ ਇੰਡੀਅਨ ਇਕੋਨਮੀ ਨੂੰ ਗਲੋਬਲਾਈਜੇਸ਼ਨ 'ਤੇ ਲੈ ਕੇ ਮੀਨ ਆਲ ਓਵਰ ਗਲੋਬ ਦੇ ਵਿੱਚ ਲੈ ਕੇ ਜਾਂਦਾ ਕਿ ਆਲ ਓਵਰ ਵਰਲਡ ਦੇ ਵਿੱਚ ਸਾਡਾ ਸਮਾਨ ਜੋ ਹੈ ਜਾਵੇ ਇਹਦੇ ਨਾਲ ਸਾਨੂੰ ਇੱਕ ਫਾਇਦਾ ਇਹ ਵੀ ਹੋਇਆ ਵੀ ਸਾਡੀ ਇੰਡੀਅਨ ਇੰਡਸਟਰੀ ਜੋ ਹੈ ਹਾਈ ਲੈਵਲ 'ਤੇ ਚਲੇ ਗਈ ਤੁਸੀਂ ਇੰਪੈਕਟ ਵੀ ਲਿਖ ਸਕਦੇ ਹੋ ਓਬਜੈਕਟਿਵ ਇਨਕਰੀਜ਼ ਦੀ ਸਟੈਂਡਰਡ ਆਫ ਇੰਡੀਅਨ ਇੰਡਸਟਰੀ ਇਹ ਲਿਖ ਸਕਦੇ ਹਾਂ ਪੁਆਇੰਟ ਨੰਬਰ ਇਨਕਰੀਜ਼ ਦੀ ਸਟੈਂਡਰਡ ਆਫ ਐਗਰੀਕਲਚਰ ਐਗਰੀਕਲਚਰ ਦਾ ਸਟੈਂਡਰਡ ਵੀ ਇਨਕਰੀਜ਼ ਹੋਇਆ ਕਿਉਂਕਿ ਜਦੋਂ ਇਹ ਪੋਲਸੀ ਆਈ ਤਾਂ ਸਾਨੂੰ ਉਹਦਾ ਜਿੰਨੇ ਕੁ ਫਾਇਦੇ ਹੋਣਗੇ ਉਹ ਵੀ ਸਾਨੂੰ ਨਾਲ ਲਿਖ ਸਕਦੇ ਸੀ ਇਸ ਦੇ ਵਿੱਚ ਓਬਜੈਕਟਿਵ ਪਲੱਸ ਫਾਇਦੇ ਇਕੱਠੇ ਹੀ ਦਿੱਤੇ ਐਗਰੀਕਲਚਰ ਸਟੈਂਡਰਡ ਲੀਕ ਹੋਇਆ ਇੰਡੀਅਨ ਇੰਡਸਟਰੀ ਅਪਰੂਵ ਹੋਈ ਫੋਰਨ ਇਨਵੈਸਟਮੈਂਟ ਵੀ ਇਨਕਰੀਜ਼ ਸਾਡੀ ਇੰਡੀਆ ਦੇ ਵਿੱਚ ਫੋਰਨ ਇਨਵੈਸਟਮੈਂਟ ਹੋਣੀ ਫਿਰ ਉਸ ਤੋਂ ਬਾਅਦ ਜਿਹੜੀ ਤੁਹਾਡੀ ਆਪਣੀ ਪੋਲਸੀ ਆਈ ਉਹ ਆਈ 2002 ਤੋਂ 2007 ਦੇ ਵਿੱਚ ਇਹਨਾਂ ਨੇ 2002 ਤੋਂ 2007 ਦੇ ਵਿੱਚ ਨਹੀਂ ਦਿੱਤੀ 2002 ਤੋਂ 2007 ਵੀ ਤੁਹਾਨੂੰ ਇਹਦੇ ਵਿੱਚ ਨਾਲ ਲਿਖਣਾ ਪਏਗਾ ਵੀ ਤੁਹਾਡੇ ਪੋਸਟ ਪੀਰੀਅਡ ਦੇ ਵਿੱਚ ਆਉਂਦੀ ਹੈ 2002 ਤੋਂ 2007 ਦੇ ਵਿੱਚ ਜਿਹੜੀ ਪੋਲਸੀ ਆਈ ਸੀ ਉਹਦਾ ਮੇਨ ਜਿਹੜਾ ਕੰਮ ਹੈਗਾ ਸੀਗਾ ਬਿਜ਼ਨਸ ਦੇ ਐਕਸਪੋਰਟ ਨੂੰ ਜੋ ਉਹਨਾਂ ਨੇ ਪਹਿਲਾਂ ਟੀਚੇ ਰੱਖੇ ਹੈਗੇ ਸੀ ਪਲੱਸ ਕਰਨਾ ਮਤਲਬ ਵੀ ਡਬਲ ਕਰਨਾ ਉਹਦੇ ਵਿੱਚ ਵੀ ਇਹਨਾਂ ਨੇ ਮੇਨ ਓਬਜੈਕਟਿਵ ਜਿਹੜੇ ਤੁਸੀਂ ਇਹ ਸਾਰੇ ਲਿਖ ਲਓਗੇ ਕੁਛ ਅਲੱਗ ਤੋਂ ਲਿਖਣ ਦੀ ਲੋੜ ਨਹੀਂ ਹੈਗੀ ਵੀ ਟਾਈਮ ਪੀਰੀਅਡ ਥੋੜ੍ਹਾ ਇਨਕਰੀਜ਼ ਕਰਨਾ ਫਰੀ ਐਕਸਪੋਰਟ ਇੰਪੋਰਟ ਕਰਨਾ ਟ੍ਰਾਂਜੈਕਸ਼ਨਲ ਐਗਰੀਮੈਂਟ ਕਰਨੀ ਮਤਲਬ ਕੁੱਲ ਮਿਲਾ ਕੇ ਜਿੰਨੇ ਪੁਆਇੰਟ ਅਸੀਂ 1997 ਦੇ 1992 ਤੋਂ 1997 ਲਿਖਦੇ ਹਾਂ 1997 ਤੋਂ 2002 ਦੇ ਵਿੱਚ ਵੀ ਤੁਸੀਂ ਲਿਖ ਸਕਦੇ ਹੋ ਜਿੰਨੇ ਉਹਨਾਂ ਟਾਰਗੇਟ ਰੱਖੇ ਗਏ ਸੀ ਉਹ ਸਾਰੇ ਟਾਰਗੇਟਸ ਪਲੱਸ ਕੁੱਲ ਮਿਲਾ ਕੇ ਐਕਸਿਮ ਪੋਲਸੀ ਜਿਹੜੀ ਤੁਸੀਂ ਡੀਲ ਕਰਦੇ ਐਕਸਪੋਰਟ ਇੰਪੋਰਟ ਨਾਲ ਮੇਨ ਜਿਹੜਾ ਕੰਮ ਹੈਗਾ ਸੀ ਐਕਸਪੋਰਟ ਨੂੰ ਇਨਕਰੀਜ਼ ਕਰਨਾ ਜਿੰਨਾ ਐਕਸਪੋਰਟ ਇਨਕਰੀਜ਼ ਹੋਏਗਾ ਉਹਦੇ ਨਾਲ ਕੀ ਬੈਲੈਂਸ ਆਫ ਪੇਮੈਂਟ ਸਾਡਾ ਅਗਰ ਜਿੰਨਾ ਇੰਪੋਰਟ ਸੀਗਾ ਪਹਿਲਾਂ ਇੰਪੋਰਟ ਹੀ ਬਹੁਤ ਜ਼ਿਆਦਾ ਸੀ ਪਰ ਗੌਰਮੈਂਟ ਨੇ ਚੀਜ਼ਾਂ 'ਤੇ ਰੋਕ ਲਗਾਈ ਸੀ ਤੁਸੀਂ ਅਗਰ ਇੰਪੋਰਟ ਐਕਸਪੋਰਟ ਇੰਪੋਰਟ ਕਰਨਾ ਤਾਂ ਇਹ ਚੀਜ਼ਾਂ ਨਾਲ ਐਕਸਪੋਰਟ ਕਰਨਾ ਪਏਗੀ ਅਤੇ ਬਦਲੇ ਕੁਛ ਨਾ ਕੁਛ ਫਿਰ ਜਦੋਂ ਐਕਸਪੋਰਟ ਇਨਕਰੀਜ਼ ਹੋ ਗਿਆ ਤਾਂ ਫਿਰ ਡੀ ਕੈਨਲਾਈਜੇਸ਼ਨ ਦਾ ਡੀ ਕੈਨਲਾਈਜੇਸ਼ਨ ਦੇ ਵਿੱਚ ਉਹ ਪ੍ਰੋਸੈਸ ਹਟਾਤਾ ਜਿਹੜੀ ਮਰਜ਼ੀ ਚੀਜ਼ ਤੁਸੀਂ ਵੈਸੇ ਇਹਦੇ ਵਿੱਚ ਤੁਹਾਨੂੰ ਦਿੱਤਾ ਵੀ ਲੇਕਿਨ ਰਿਵਿਊ ਪੋਰਸ਼ਨ ਦੇ ਵੀ ਤੁਹਾਡਾ ਕੁਸ਼ਚਨ ਹੈਗਾ ਕੈਨਲਾਈਜੇਸ਼ਨ ਦਾ ਡੀ ਕੈਨਲਾਈਜੇਸ਼ਨ ਨਹੀਂ ਲਿਖੀ ਹੈਗੀ ਤਾਂ ਕੁਛ ਇੰਪੋਰਟ ਦੀ ਸਕੂਲ ਚੀਜ਼ ਕੈਨਲਾਈਜ ਟੂ ਗਵਰਨਮੈਂਟ ਏਜੰਸੀ ਮਤਲਬ ਉਹਨਾਂ ਨੇ ਇਹ ਵੀ ਰੱਖਿਆ ਸੀ ਵੀ ਜਿਹੜੀਆਂ ਗੁੜਸ ਦੇ ਉੱਪਰ ਉਹਨਾਂ ਨੇ ਰੋਕ ਲਗਾਈ ਸੀ ਸਿਰਫ ਉਹ ਗੌਰਮੈਂਟ ਏਜੰਸੀ ਹੀ ਮੰਗਾਉਣਗੀਆਂ ਕੋਈ ਨੋਰਮਲ ਪਰਸਨ ਇੱਦਾਂ ਨਹੀਂ ਮੰਗਾ ਸਕਦਾ ਉਸ ਲਈ ਉਹਨਾਂ ਨੂੰ ਰੋਕ ਸੀ ਉਸ ਤੋਂ ਬਾਅਦ ਫ੍ਰੀ ਕਰਦੇ ਸੀ ਉਹ ਕਹਿੰਦੇ ਡੀ ਕੈਨਲਾਈਜੇਸ਼ਨ ਪ੍ਰੋਸੈਸ ਰਿਵਿਊ ਕੁਸ਼ਚਨ ਦੇ 2 ਨੰਬਰ ਦੇ ਸੋਰੀ ਰਿਵਿਊ ਕੁਸ਼ਚਨ ਕਹਿ ਰਹੇ ਕੀ ਵਰਡ ਦੇ ਵਿੱਚ ਲਿਖਿਆ ਹੋਇਆ ਠੀਕ ਹੈ ਕੈਨਲਾਈਜੇਸ਼ਨ ਕੀ ਐਕਸਿਮ ਪੋਲਸੀ ਬਾਰੇ ਹੋਰ ਕੁਛ ਇਹਦੇ ਵੀ ਡੀਪਲੀ ਪੜ੍ਹਨ ਦੀ ਲੋੜ ਨਹੀਂ ਹੈ ਬੁੱਕ ਦੇ ਵਿੱਚ ਕੁਛ ਪੈਰੇ ਇੱਦਾਂ ਦੇ ਬਣਾਏ ਸੀਗੇ ਵਿੱਚ ਓਬਜੈਕਟਿਵ ਪਿੱਛੇ ਕੁਝ ਇਹਨਾਂ ਨੇ ਬਣਾ ਕੇ ਲਿਖਿਆ ਸੀਗਾ ਤੁਸੀਂ ਦੋਨੋਂ ਪੋਲਸੀਆਂ ਲਿਖੋਗੇ ਦੋਨਾਂ ਟਾਈਮ ਫਿਰ ਓਬਜੈਕਟਿਵ ਲਿਖੋ ਓਬਜੈਕਟਿਵ ਪਲੱਸ ਇੰਪੈਕਟ ਵੀ ਐਕਸਿਮ ਪੋਲਸੀ ਦਾ ਫਾਇਦਾ ਕੀ ਹੋਇਆ ਸੀ ਫਿਰ ਇਹਦਾ ਤੁਹਾਡੇ 10 ਨੰਬਰ ਦਾ ਜਿਹੜਾ ਮੇਨ ਕੁਸ਼ਚਨ ਹੈਗਾ ਇਹਦੇ ਵਿੱਚ ਇਹ ਹੈਗਾ ਸਪੈਸ਼ਲ ਇਕਨੋਮਿਕ ਜ਼ੋਨ ਜਾਂ ਫਿਰ ਸਪੈਸ਼ਲ ਐਕਸਪੋਰਟ ਜ਼ੋਨ ਵੀ ਲਿਖ ਸਕਦੇ ਹਾਂ ਐਸ ਐਗਜੈਕਟਿਵ ਸਪੈਸ਼ਲ ਇਕਨੋਮਿਕ ਜ਼ੋਨ ਜਿਹੜੇ ਹੈ ਗੌਰਮੈਂਟ ਨੇ ਸਟਾਰਟ ਕਰੇ ਹੈਗੇ ਸੀਗੇ ਬਣਾਉਣੇ ਗੌਰਮੈਂਟ ਦਾ ਮੇਨ ਕੰਮ ਹੈਗਾ ਸੀਗਾ ਵੀ ਅਸੀਂ ਉਹ ਪਲੇਸ 'ਤੇ ਐਕਸਪੋਰਟ ਉਸ ਪਲੇਸ ਤੋਂ ਐਕਸਪੋਰਟ ਕਰੀਏ ਜਿੱਥੋਂ ਕਿ ਸਾਨੂੰ ਟੈਕਸ ਨਾ ਲੱਗੇ ਕੁਛ ਇੰਡੀਆ ਦੇ ਵਿੱਚ ਇੱਦਾਂ 3-4 ਪ੍ਰਕਾਰ ਦੇ ਜ਼ੋਨ ਹੈਗੇ ਨੇ ਅਗਰ ਅਸੀਂ ਉਸ ਜਗ੍ਹਾ 'ਤੇ ਬੈਠ ਕੇ ਐਕਸਪੋਰਟ ਕਰਦੇ ਹਾਂ ਤਾਂ ਸਾਨੂੰ ਕਿਸੇ ਪ੍ਰਕਾਰ ਦਾ ਟੈਕਸ ਪੇ ਕਰਨ ਦੀ ਲੋੜ ਨਹੀਂ ਕਿਸੇ ਪ੍ਰਕਾਰ ਦੀ ਡਿਊਟੀ ਭਰਨ ਦੀ ਲੋੜ ਨਹੀਂ ਸਰਵਿਸ ਟੈਕਸ ਹੋ ਗਿਆ ਜਾਂ ਕਸਟਮ ਕੁਛ ਨਹੀਂ ਲੱਗਦਾ ਹੈਗਾ ਉੱਥੋਂ ਫਰੀਲੀ ਐਕਸਪੋਰਟ ਕੋਈ ਕਿਸੇ ਪ੍ਰਕਾਰ ਮੀਨਸ ਆਸਾਨੀ ਨਾਲ ਇੱਦਾਂ ਇੰਪਲੋਇਮੈਂਟ ਉਹ ਬਣੇ ਵੀ ਇੱਦਾਂ ਜਿਵੇਂ ਸਮੁੰਦਰੀ ਕੰਢਿਆਂ 'ਤੇ ਬਣੇ ਨੇ ਉਸ ਜਗ੍ਹਾ 'ਤੇ ਬਣੇ ਹੈਗੇ ਉਹਨਾਂ ਨੂੰ ਕਹਿੰਦੇ ਸਪੈਸ਼ਲ ਇਕਨੋਮਿਕ ਜ਼ੋਨ ਮੀਨਸ ਗੌਰਮੈਂਟ ਨੇ ਸਪੈਸ਼ਲ ਫੈਸਿਲਿਟੀ ਪ੍ਰੋਵਾਈਡ ਕੀਤੀ ਸੀ ਉਸ ਜ਼ੋਨ ਦੇ ਲਈ ਤਾਂ ਕਿ ਉਹਨਾਂ ਨੂੰ ਜਿਵੇਂ ਇਹਨਾਂ ਨੇ EPZ ਲਿਖਿਆ ਇਹਨਾਂ ਨੂੰ ਕਹਿੰਦੇ EPZ ਵੀ ਅਸੀਂ ਕਹਿ ਸਕਦੇ ਹੈਗੇ ਹਾਂ ਜਾਂ EPZ ਤੁਹਾਨੂੰ ਅਜੇ ਵੀ EPZ ਕੀ ਹੋਇਆ ਤਾਂ ਇੱਕ ਜ਼ੋਨ ਨੇ ਉਹਦੀ ਤੁਸੀਂ ਲਿਖੋਗੇ ਐਕਸਪੋਰਟ ਪ੍ਰੋਸੈਸਿੰਗ ਜ਼ੋਨ EPZ ਕੀ ਹੈ ਐਕਸਪੋਰਟ ਪ੍ਰੋਸੈਸਿੰਗ ਜ਼ੋਨ ਮੇਨ ਕੰਮ ਸੀਗਾ ਵੀ ਐਕਸਪੋਰਟ ਨੂੰ ਵਧਾਉਣਾ ਹੈਗਾ ਪਲੱਸ ਡਿਊਟੀ ਟੈਕਸ ਜਿੰਨਾ ਵੀ ਫਰੀ ਹੋਵੇ ਇਹ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਹੈਗੇ ਨੇ ਦੇਖੋ ਫਸਟ ਜਿਹੜਾ ਸਟਾਰਟ ਹੋਇਆ ਸੀ 1965 ਦੇ ਵਿੱਚ ਸਟਾਰਟ ਹੋਇਆ ਸੀ ਉਹ ਹੋਇਆ ਸੀਗਾ ਕਾਂਡਲਾ ਇਨ ਹਾਈਲੀ ਬੈਕਵਰਡ ਰੀਜਨ ਆਫ ਕੁਚ ਇਨ ਗੁਜਰਾਤ ਗੁਜਰਾਤ ਦੇ ਵਿੱਚ ਕੱਛ ਏਰੀਆ ਹੈਗਾ ਉਹਦੇ ਵਿੱਚ ਕੋਈ ਕਾਂਡਲਾ ਸਟੇਸ਼ਨ ਹੈ ਉਹ ਬਹੁਤ ਹੀ ਜ਼ਿਆਦਾ ਬੈਕਵਰਡ ਏਰੀਆ ਸੀਗਾ ਉਹਦੇ ਵਿੱਚ ਉਹਨਾਂ ਨੇ ਸਟਾਰਟ ਕਰਤਾ ਵੀ ਅਗਰ ਇੱਥੇ ਐਕਸਪੋਰਟ ਦਾ ਕੰਮ ਸਟਾਰਟ ਕਰਦੇ ਨੇ ਕੋਈ ਇੰਡਸਟਰੀਜ਼ ਵਗੈਰਾ ਆ ਗਈ ਤਾਂ ਉਹਨਾਂ ਨੂੰ ਫ੍ਰੀਲੀ ਕਰ ਦੇਣਾ ਬਿਲਕੁਲ ਟੈਕਸ ਫ੍ਰੀ ਬਾਕੀ ਉਹਨਾਂ ਨੂੰ ਸਬਸਿਡੀਜ਼ ਵਗੈਰਾ ਮਿਲਣਗੀਆਂ ਵੀ ਅਗਰ ਉਹ ਐਕਸਪੋਰਟ ਦਾ ਕੰਮ ਕਰਦੇ ਹੈਗੇ ਸੈਕਿੰਡ ਜਿਹੜਾ ਉਹਨਾਂ ਨੇ ਲਗਾਇਆ ਹੈਗਾ ਜੋ 1973 ਦੇ ਵਿੱਚ ਬੋਂਬੇ ਦੇ ਵਿੱਚ ਹੈਗਾ ਸੈਂਟ ਕਰੂਜ਼ ਐਕਸਪੋਰਟ ਪ੍ਰੋਸੈਸਿੰਗ ਜ਼ੋਨ ਨਾਮ ਸ਼ਾਇਦ ਸੁਣਿਆ ਕਈ ਵਾਰ ਲੱਗਦਾ ਹੈਗਾ ਜੋ ਸੁਣਿਆ ਸੈਂਟ ਕਰੂਜ਼ ਐਕਸਪੋਰਟ ਪ੍ਰੋਸੈਸਿੰਗ ਜ਼ੋਨ ਇਹਨਾਂ ਦੋਨਾਂ ਬਾਰੇ ਤੁਹਾਨੂੰ ਲਿਖਣਾ ਪਏਗਾ ਵੀ ਦੋਨੋਂ ਸਟਾਰਟ ਕਰੇ ਸੀ 1965 ਦੇ ਵਿੱਚ ਇੱਕ 1973 ਦੇ ਵਿੱਚ ਇਹ ਜਿਹੜੇ ਜ਼ੋਨ ਹੈਗੇ ਨੇ ਬਿਲਕੁਲ ਫ੍ਰੀ ਨੇ ਕੋਈ ਵੀ ਇਹਨਾਂ 'ਤੇ ਟੈਕਸ ਨਹੀਂ ਲੱਗਦਾ ਹੈਗਾ ਜਿਹੜੇ ਸਪੈਸ਼ਲ ਇਕਨੋਮਿਕਸ ਜ਼ੋਨ ਹੈਗੇ ਨੇ ਇਹਨਾਂ ਦੇ ਮੇਨ ਓਬਜੈਕਟਿਵ ਕੀ ਹੈਗੇ ਨੇ ਸਭ ਤੋਂ ਪਹਿਲਾਂ ਓਬਜੈਕਟਿਵ ਇਹਨਾਂ ਲਿਖਿਆ ਹੈਗਾ ਜਨਰੇਸ਼ਨ ਆਫ ਅਡੀਸ਼ਨਲ ਇਕਨੋਮਿਕ ਐਕਟੀਵਿਟੀ ਇਹਨਾਂ ਦਾ ਮੇਨ ਓਬਜੈਕਟਿਵ ਇਹ ਹੈਗਾ ਵੀ ਜਿੰਨੀ ਇਕਨੋਮਿਕ ਐਕਟੀਵਿਟੀ ਉਹਨਾਂ ਨੂੰ
ਜਦੋਂ ਕੋਈ ਕੰਪਨੀ ਉੱਥੇ ਜਾ ਕੇ ਕੰਮ ਕਰੂਗੀ ਜਾਂ ਕੋਈ ਇੰਡਸਟਰੀ ਉੱਥੇ ਜਾ ਕੇ ਲੱਗੂਗੀ ਤਾਂ ਉਹਨਾਂ ਨੂੰ ਕੀ ਹੈ ਟੈਕਸ ਦੇਣ ਦੀ ਲੋੜ ਨਹੀਂ ਪੈਣੀ ਲੇਕਿਨ ਗੌਰਮੈਂਟ ਦਾ ਇਨਕਮ ਜਨਰੇਟ ਹੋ ਜਾਣੀ ਹੈਗੀ ਵੀ ਇਕਨ ਸਰਕਲ ਪੂਰੀ ਇਕੋਨਮੀ ਦੇ ਵਿੱਚ ਚੱਲ ਪੈਂਦਾ ਹੈ ਸੈਕਿੰਡ ਪ੍ਰਮੋਸ਼ਨ ਆਫ ਐਕਸਪੋਰਟ ਆਫ ਗੁੱਡਸ ਐਂਡ ਸਰਵਿਸਿਸ ਕੁੱਲ ਮਿਲਾ ਕੇ ਐਕਸਪੋਰਟ ਨੂੰ ਪ੍ਰਮੋਟ ਕਰਨਾ ਜਿੰਨੀਆਂ ਵੀ ਗੁੱਡਸ ਹੋ ਗਈਆਂ ਜਾਂ ਸਰਵਿਸ ਹੋ ਗਈਆਂ ਅਸੀਂ ਮੋਸਟਲੀ ਕੀ ਹੈ ਬਾਹਰ ਦੇ ਥਰਡ ਲਿਖਿਆ ਉਹਨੇ ਪ੍ਰਮੋਸ਼ਨ ਆਫ ਇਨਵੈਸਟਮੈਂਟ ਫਰੋਮ ਦੀ ਡੋਮੈਸਟਿਕ ਐਂਡ ਫੋਰਨ ਸੋਰਸਿਸ ਜ਼ਿਆਦਾ ਇੰਡੀਆ ਦੇ ਵਿੱਚ ਹੋਵੇ ਜਾਂ ਫਿਰ ਬਾਹਰੋਂ ਕੋਈ ਕੰਟਰੀ ਅਗਰ ਇਨਵੈਸਟਮੈਂਟ ਕਰਨਾ ਚਾਹੁੰਦੀ ਹੈਗੀ ਤਾਂ ਉਸਨੂੰ ਵੀ ਪ੍ਰਮੋਟ ਕਰਨਾ ਸਪੈਸ਼ਲ ਇਕਨੋਮਿਕ ਜ਼ੋਨ ਦਾ ਮੇਨ ਕੰਮ ਸੀ ਕ੍ਰੀਏਸ਼ਨ ਆਫ ਇੰਪਲੋਇਮੈਂਟ ਓਪਰਚੁਨਿਟੀ ਰੋਜ਼ਗਾਰ ਦੀ ਜਿੰਨੀ ਹੋ ਸਕੇ ਸੰਭਾਵਨਾ ਉਹਨੂੰ ਵਧਾਉਣਾ ਮੀਨਸ ਰੋਜ਼ਗਾਰ ਮਿਲਾ ਕੇ ਇਨਕਰੀਜ਼ ਹੋਵੇ ਡਿਵੈਲਪਮੈਂਟ ਆਫ ਇਨਫਰਾਸਟਰਕਚਰ ਫੈਸਿਲਿਟੀਜ਼ ਇਨਫਰਾਸਟਰਕਚਰ ਫੈਸਿਲਿਟੀ ਦਾ ਮੀਨਿੰਗ ਸੀ ਜਿੰਨੇ ਰੋਡਸ ਏਅਰਸ ਜਾਂ ਫਿਰ ਰੇਲ ਵਗੈਰਾ ਹੋ ਗਈ ਇਹਨਾਂ ਚੀਜ਼ਾਂ ਨੂੰ ਇਨਕਰੀਜ਼ ਸਪੈਸ਼ਲ ਇਕਨੋਮਿਕ ਜ਼ੋਨ ਲਗਾਏ ਇਸ ਲਈ ਗਏ ਸੀ ਕਿਉਂਕਿ ਜਿੰਨਾ ਐਕਸਪੋਰਟ ਹੋਣਾ ਸੀਗਾ ਉਹਦੇ ਲਈ ਜ਼ਰੂਰੀ ਸੀਗਾ ਵੀ ਉਹ ਸਮਾਨ ਉਹਨਾਂ ਜ਼ੋਨ ਦੇ ਵਿੱਚ ਪਹੁੰਚੂਗਾ ਤਾਂ ਹੀ ਇਨਫਰਾਸਟਰਕਚਰ ਵੀ ਆਟੋਮੈਟਿਕ ਹੋ ਜਾਵੇ ਜਦੋਂ ਸਪੈਸ਼ਲ ਇਕਨੋਮਿਕ ਜ਼ੋਨ ਆਏ ਤਾਂ ਸਾਨੂੰ ਉਹਦੇ ਲਈ ਬੈਨੀਫਿਟ ਕੀ ਹੋਏ ਹੋਣਗੇ ਸਾਡੇ ਲਈ ਫਾਇਦਾ ਕੀ ਹੋਇਆ ਸਭ ਤੋਂ ਪਹਿਲਾਂ ਕੀ ਹੈ ਡਿਊਟੀ ਫਰੀ ਇੰਪੋਰਟ ਡੋਮੈਸਟਿਕ ਪਰਸਿਸ ਆਫ ਅਗਰ ਜਿੰਨੀਆਂ ਉੱਥੇ ਗੁੱਡਸ ਜਾਂ ਪਰ ਸਰਵਿਸ ਜਾ ਰਹੀਆਂ ਸੀ ਐਕਸਪੋਰਟ ਲਈ ਸਭ ਦੇ ਉੱਪਰ ਡਿਊਟੀ ਫਰੀ ਸੈਕਿੰਡ ਪੁਆਇੰਟ 100% ਇਨਕਮ ਟੈਕਸ ਐਗਜ਼ੰਪਸ਼ਨ ਜਿੰਨੇ ਐਕਸਪੋਰਟ ਪ੍ਰੋਸੈਸਿੰਗ ਜ਼ੋਨ ਜਾਂ ਫਿਰ ਸਪੈਸ਼ਲ ਇਕਨੋਮਿਕ ਜ਼ੋਨ ਸੀ ਅਗਰ ਉਹਨਾਂ ਦਾ ਕੋਈ ਇਨਕਮ ਟੈਕਸ ਉਹਨਾਂ ਨੂੰ ਪੇ ਕਰਨ ਦੀ ਲੋੜ 100% ਇਨਕਮ ਟੈਕਸ ਫਰੀ ਹੈ ਮਤਲਬ ਜਿੰਨੀ ਇਨਕਮ ਹੋਈ ਉਹਦੇ ਉੱਪਰ ਕੋਈ ਟੈਕਸ ਨਹੀਂ ਭਰਨਾ ਜਿਵੇਂ ਅੱਜ ਕੱਲ੍ਹ ਨੋਰਮਲ ਤੁਸੀਂ ਦੇਖ ਰਹੇ ਹੋ ਪਰਸਨਲ ਇਨਕਮ ਦਾ ਟੈਕਸ ਤਾਂ ਭਰਨਾ ਹੀ ਪੈਂਦਾ ਅਗਰ ਬਿਜ਼ਨਸ ਤੁਹਾਡਾ ਹੈਗਾ ਤਾਂ ਬਿਜ਼ਨਸ ਦਾ ਅਲੱਗ ਟੈਕਸ ਭਰਨਾ ਪੈਂਦਾ ਤਾਂ ਉੱਥੇ ਜਿੰਨੇ ਪਰਸਨ ਬਿਜ਼ਨਸ ਸੀਗੇ ਸਪੈਸ਼ਲ ਇਕਨੋਮਿਕ ਜ਼ੋਨ ਵਾਲੇ ਤਾਂ ਉਹਨਾਂ ਦਾ 100% ਐਗਜ਼ੰਪਸ਼ਨ ਐਗਜ਼ੰਪਸ਼ਨ ਫਰੋਮ ਮਿਨੀਮਮ ਅਲਟਰਨੇਟ ਅੰਡਰ ਟੈਕਸ ਸੈਕਸ਼ਨ ਇਨਕਮ ਟੈਕਸ ਸਾਨੂੰ ਉਸ ਚੀਜ਼ ਦੀ ਵੀ ਐਗਜ਼ੰਪਸ਼ਨ ਸੀ ਅਗਰ ਤੁਹਾਡਾ ਮਿਨੀਮਮ ਇਨਕਮ ਟੈਕਸ ਬਣ ਰਿਹਾ ਹੈਗਾ ਉਹਦੇ ਵਿੱਚ ਵੀ ਕੋਈ ਸਾਨੂੰ ਐਗਜ਼ੰਪਸ਼ਨ ਸਾਡੇ ਬਿਲਕੁਲ 100% ਹੀ ਫ੍ਰੀ ਸੀ ਜਿਵੇਂ ਅੱਜ ਕੱਲ੍ਹ ਦੇਖਿਆ ਸਲੈਬ ਹੈਗੀ 5 ਲੱਖ ਤੱਕ ਕੁਛ ਨਹੀਂ ਹੈ 5 ਤੋਂ 7 ਤੱਕ 10% ਟੈਕਸ ਤਾਂ ਇਹਨਾਂ ਨੂੰ ਕੋਈ ਸਲੈਬ ਦਾ ਮਤਲਬ ਨਹੀਂ ਫੋਰਥ ਪੁਆਇੰਟ ਇਹਨਾਂ ਲਿਖਿਆ ਐਕਸਟਰਨਲ ਕਮਰਸ਼ੀਅਲ ਬੋਰਿੰਗ ਫਰੋਮ ਸਪੈਸ਼ਲ ਇਕਨੋਮਿਕ ਜ਼ੋਨ ਅਪ ਟੂ ਦੀ ਟੋਟਲ 500 ਮਿਲੀਅਨ ਇਨ ਏ ਈਅਰ ਵਿਦਆਊਟ ਐਨੀ ਮੈਚੋਰਿਟੀ ਸੈਕਸ਼ਨ ਅਗਰ ਜਿਹੜੇ ਐਕਸਪੋਰਟ ਪ੍ਰੋਸੈਸਿੰਗ ਜ਼ੋਨ ਨੇ ਉਹਨਾਂ ਨੂੰ ਕਿਤੋਂ ਦੀ ਪੇਮੈਂਟ ਦੀ ਲੋੜ ਪੈਂਦੀ ਹੈਗੀ ਤਾਂ ਉਹ ਇਨਵੈਸਟਮੈਂਟ ਵੀ ਕਰਾ ਸਕਦੇ ਨੇ US$ 500 ਮਿਲੀਅਨ ਤੱਕ ਸਾਲ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਰੋਕ ਨਹੀਂ ਹੈਗੀ ਗੌਰਮੈਂਟ ਤੋਂ ਵੀ ਇਨੋਵੇਸ਼ਨ ਲੈਣ ਦੀ ਲੋੜ ਨਹੀਂ ਗਿਆ ਆਸਾਨੀ ਨਾਲ ਇਨਵੈਸਟਮੈਂਟ ਕਰਨਗੇ ਤਾਂ ਇਨਵੈਸਟਮੈਂਟ ਵੀ ਹੋ ਜਾਏਗੀ ਐਗਜ਼ੰਪਸ਼ਨ ਫਰੋਮ ਸੈਂਟਰਲ ਸੇਲਸ ਟੈਕਸ ਸਰਵਿਸ ਟੈਕਸ ਕਿਸੇ ਵੀ ਪ੍ਰਕਾਰ ਦਾ ਜੋ CGS ਸੋਰੀ ਸੈਂਟਰਲ ਟੈਕਸ ਲੱਗਦਾ ਸੀਗਾ ਜਾਂ ਜਦੋਂ ਪਹਿਲਾਂ ਲੱਗਦਾ ਸੀ ਹੁਣ ਤਾਂ GST ਆ ਗਏ ਚਲੋ ਅਤੇ ਸਰਵਿਸ ਟੈਕਸ ਹੋ ਗਿਆ ਇਹ ਸਾਰੀਆਂ ਚੀਜ਼ਾਂ ਫਰੀ ਸੀਗੀ ਸਿੰਗਲ ਵਿੰਡੋ ਕਲੀਅਰੈਂਸ ਫਰੋਮ ਸੈਂਟਰਲ ਐਂਡ ਸਟੇਟ ਲੈਵਲ ਅਪਰੂਵਲਸ ਕਿਸੇ ਪ੍ਰਕਾਰ ਦੀ ਮੀਨਸ ਲਾਈਸੈਂਸ ਲੈਣਾ ਜਾਂ ਅਪਰੂਵਲ ਲੈਣੀ ਹੈਗੀ ਹੈ ਇੱਕ ਹੀ ਵਿੰਡੋ ਤੋਂ ਮਤਲਬ ਇੱਕ ਹੀ ਪਲੇਸ 'ਤੇ ਬੈਠ ਕੇ ਉਹ ਕੰਮ ਕਰ ਸਕਦੇ ਸੀ ਇਹ ਨਹੀਂ ਪਹਿਲਾਂ ਸਟੇਟ ਤੋਂ ਜਾ ਕੇ ਪਰਮਿਸ਼ਨ ਲਈਏ ਫਿਰ ਸੈਂਟਰਲ ਗੌਰਮੈਂਟ ਤੋਂ ਪਰਮਿਸ਼ਨ ਲਈਏ ਪਹਿਲਾਂ ਇੱਦਾਂ ਹੀ ਹੁੰਦਾ ਸੀ ਅਗਰ ਮੰਨ ਲਓ ਤੁਸੀਂ ਐਕਸਪੋਰਟ ਦਾ ਕੰਮ ਕਰਨਾ ਪਹਿਲਾਂ ਆਪਣੀ ਸਟੇਟ ਗੌਰਮੈਂਟ ਤੋਂ ਪਰਮਿਸ਼ਨ ਲਓ ਫਿਰ ਉਸ ਤੋਂ ਬਾਅਦ ਸੈਂਟਰਲ ਗੌਰਮੈਂਟ ਤੋਂ ਪਰਮਿਸ਼ਨ ਲਓ ਲੇਕਿਨ ਜੋ ਇਕਨੋਮਿਕ ਜ਼ੋਨ ਜਾਂ SEZ ਜ਼ੋਨ ਹੈਗੇ ਉਹਨਾਂ ਨੂੰ ਫ੍ਰੀਲੀ ਸੀਗਾ ਇੱਕ ਜਗ੍ਹਾ 'ਤੇ ਬਹਿ ਕੇ ਅਪਲਾਈ ਕਰੋ ਤੁਹਾਡਾ ਲਾਈਸੈਂਸ ਵੀ ਬਹੁਤ ਜਲਦੀ ਬਣ ਜਾਂਦਾ ਐਗਜ਼ੰਪਸ਼ਨ ਫਰੋਮ ਦੀ ਸਟੇਟ ਟੈਕਸ ਐਂਡ ਅਦਰ ਲਾਈਵਿਸ ਆਫ ਸੈਂਟਰਲ ਜਿੰਨੇ ਪ੍ਰਕਾਰ ਦੇ ਸਟੇਟ ਟੈਕਸ ਵੀ ਲੱਗਦੇ ਸੀਗੇ ਉਹ ਵੀ ਸਾਰੇ ਫ੍ਰੀ ਹੋ ਗਏ ਸੀ ਤਾਂ ਮੇਨ ਕੁੱਲ ਮਿਲਾ ਕੇ ਇਹਦਾ ਫਾਇਦਾ ਇਹ ਸੀਗਾ ਜਿਹੜੇ ਸਪੈਸ਼ਲ ਇਕਨੋਮਿਕ ਜ਼ੋਨ ਸੀਗੇ ਡਿਊਟੀ ਫਰੀ ਸੀਗੇ ਪਲੱਸ ਉਹਨਾਂ ਦਾ ਮੇਨ ਕੰਮ ਹੈਗਾ ਸੀ ਐਕਸਪੋਰਟ ਇਨਕਰੀਜ਼ ਕਰ ਮੇਜਰ ਇਨਸੈਂਟਿਵ ਐਂਡ ਫੈਸਿਲਿਟੀਜ਼ ਅਵੇਲੇਬਲ ਫੋਰ SEZ ਡਿਵੈਲਪਰ ਇਨਕਲੂਡ ਮੇਜਰ ਇਨਸੈਂਟਿਵਸ ਕੁਛ ਉਹਨਾਂ ਨੂੰ ਦਿੱਤੇ ਸੀ ਜਿਹੜੇ ਸਪੈਸ਼ਲ ਇਕਨੋਮਿਕ ਜ਼ੋਨ ਦੇ ਡਿਵੈਲਪਰ ਸੀਗੇ ਸਭ ਤੋਂ ਪਹਿਲਾਂ ਕਸਟਮ ਡਿਊਟੀ ਫਰੀ ਇਨਕਮ ਟੈਕਸ ਫਰੀ ਉਹੀ ਪੁਆਇੰਟ ਦੁਬਾਰਾ ਨੇ ਮਿਨੀਮਮ ਅਲਟਰਨੇਟ ਟੈਕਸ ਡਿਸਟ੍ਰੀਬਿਊਸ਼ਨ ਟੈਕਸ ਸਰਵਿਸ ਟੈਕਸ ਜਾਂ ਫਿਰ ਸੈਂਟਰਲ ਸੇਲ ਟੈਕਸ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਫਰੀ ਸੀਗੀਆਂ ਇਹ ਮੇਜਰ ਸੀਗੀਆਂ ਕਿਉਂਕਿ ਅਗਰ ਕੋਈ ਬਿਜ਼ਨਸ ਪਰਸਨ ਕਰਦਾ ਹੈਗਾ ਤਾਂ ਉਹਨੂੰ ਸਾਰੇ ਪ੍ਰਕਾਰ ਦੇ ਟੈਕਸ ਪੇ ਕਰਨੇ ਪੈਂਦੇ ਲੇਕਿਨ ਜਿਹੜੇ ਸਪੈਸ਼ਲ ਇਕਨੋਮਿਕ ਜ਼ੋਨ ਹੈਗੇ ਉਹਨਾਂ ਲਈ ਕੋਈ ਟੈਕਸ ਨਹੀਂ ਇਹ ਗੌਰਮੈਂਟ ਸਪੈਸ਼ਲ ਐਕਸਪੋਰਟ ਲਈ ਸਟਾਰਟ ਕਰੇ ਸੀ ਜਿਹੜੀ ਕੋਈ ਕੰਪਨੀ ਉੱਥੇ ਬੈਠ ਗਈ ਐਕਸਪੋਰਟ ਦਾ ਹੀ ਕੰਮ ਬਹੁਤ ਜ਼ਿਆਦਾ ਕੰਟਰੀ ਕੰਪਨੀ ਇੱਦਾਂ ਹੈਗੀਆਂ ਨੇ ਗੁਜਰਾਤ ਦੇ ਵਿੱਚ ਜਿਹੜੀਆਂ ਸਿਰਫ ਐਕਸਪੋਰਟ ਦਾ ਹੀ ਕੰਮ ਕਰਦੀਆਂ ਦੋ ਨੰਬਰ ਦੇ ਵਿੱਚ ਕੈਨਲਾਈਜੇਸ਼ਨ ਜਾਂ ਫਿਰ ਡੀਕੈਨਲਾਈਜੇਸ਼ਨ ਆ ਸਕਦਾ ਜਾਂ ਸਪੈਸ਼ਲ ਇਕਨੋਮਿਕ ਜ਼ੋਨ ਕੀ ਜਾਂ ਐਗਜ਼ਿਮ ਪੋਲਸੀ ਕੀ 10 ਨੰਬਰ ਦੇ ਵਿੱਚ ਅਸੀਂ ਮੋਸਟਲੀ ਇਹ ਪੁੱਛਦੇ ਹਾਂ ਐਗਜ਼ਿਮ ਪੋਲਸੀ ਸਪੈਸ਼ਲ ਇਕਨੋਮਿਕ ਜ਼ੋਨ ਕਈ ਵਾਰ ਘੱਟ ਹੀ ਹੈ ਐਗਜ਼ਿਮ ਪੋਲਸੀ ਬਹੁਤ ਵੱਧ ਦੋਨੋਂ ਪੀਰੀਅਡ ਲਿਖਣੇ ਪੈਣਗੇ ਪ੍ਰੀ ਔਰ ਪੋਸਟ ਦੋਨਾਂ ਦਾ ਛੋਟਾ ਛੋਟਾ ਮੀਨਿੰਗ ਲਿਖੋ ਜ਼ਿਆਦਾ ਇੰਨਾ ਮਤਲਬ ਨਹੀਂ ਓਬਜੈਕਟਿਵ ਲਿਖੋ ਮੇਨ ਓਬਜੈਕਟਿਵ ਕੀ ਸੀ ਔਰ ਉਹਨਾਂ ਦਾ ਇੰਪੈਕਟ